भाई यार लाख सब्सक्राइबर होने वाला है, बस 8,000 सब्सक्राइबर रह गए ने। तो जल्दी जल्दी जिन्हें नहीं सब्सक्राइब किया जल्दी जल्दी सब्सक्राइब कर लो भाई यार, लाख सब्सक्राइबर करो जल्दी जल्दी, फिर मैं भी किसी को पार्टी दा लाख सब्सक्राइबर दी। बिस्मिल्लाहिर्रहमानिर्रहीम, अस्सलाम वालेकुम, मैं सैयद सावर मिदकां, तुसीं ठीक ठाक हो गया? लोकां ने शुरू वेले मुंडे की शादी वेख ली भाई रिजवान होना की, तो हम अं चले जे दादा जी होना को, उतो दादा जी होना नाम लैना, तो फिर जाना जे सियालकोट, क्योंकि भाई देवों की शादी आदि है ना, तो फिर शादी से दादा जी होना होना ना, तो वास्तव दादा जी नाल लैके दादाजी होने तो ब्याह की रौनक बधेगी, दादी जी होने ब्याह की रौनक बधेगी। हाँ जी, इस तरह ब्याह का की मजा जो ब्याह बुजुर्ग ना हो। हाँ जी, तो वास्तव दादा जी नाल लैना जे ले बहादुरपुर वाले उतो दादा जी नाल लाँगे, तो फिर चलेंगे कार सियालकोट के वापस। बस स्टार्ट करने तो पहला स्क्रीन साफ कर लगे जी। जान जी सारी जान जी, अस भी अपना सफर स्टार्ट कर लगे बहादुरपुर वाल। सफर अड्डा स्टार्ट हो गया जी, तकरीबन असं 165 किलोमीटर करना जी बहादुरपुर जाने वास्ते, तो 3.5 घंटे का राह है, तो 5:30 हो गए हैं, तकरीबन 9-10 बजे पहुँचा गए। असं बंद कर छे, बंद कर छे, टाइम हो गया 7:30 बजे का, तो मुल्तान पहुंच गए असीं। टाइम हो गया 8:47, 22 किलोमीटर सफर रह गया, 35 मिनट सारा ही मुक जाएगा, 35 मिनट बाद बहादुरपुर पहुंच जाएंगे। दाऊद अज सारे रात सुता आया जे, पता नहीं की गल है, और शामी भी टाइम ना सौ गया दाऊद, सोना है सुता रहन दे, और लड्डू खाना है, रोज रोटी खाई तो नींद आ जाती, मैं भी खाधी, मैनू नहीं सौन दिता बोला, मैं मेरी अख लगी अब कहते तुम सोना दे गड्डी, मैं उठा लिया उन्होंने, मैनू नहीं सौन दिता। बहावलपुर पहुँच गए जी, बहावलपुर शहर के पहुँच गए जी, तो इतों हम जाना जी पप्पू का घर, शहर के पप्पू का घर, फोफो जी होने घर पहुंच गए थे, कजन आ गए थे। ना साकब की हाल ठीक है? बिल्कुल पक्की गल है ना? सहेब क्या ठीक ठाक, तुम सुनाओ ठीक हो? आप भी ठीक है अल्हम्दुलिल्लाह। कार खिलार छड़ी जे बोए के, असि दादे और घर नहीं गए थे बहावलपुर आए हैं, तो इतने ना दादे ऑपरेशन कराया ही अखा का, तो चेकअप कराना है, चाचो ही लैके आते ने इतें ही, तो इतों चेकअप करा के ना सुबह निकल जाएंगे घर वापस में, ਤਾਂ ਵਾਸਤੇ ਅਸੀਂ ਪੱਪੋ ਘਰ ਆਏ ਹਾਂ। ਚਾਹ ਚੋੜੀ ਵੀ ਆ ਗਏ ਜੇ, ਕੀ ਹਾਲ ਦਾਦਾ ਜੀ? ਚਾਹ ਚੋੜੀ ਆ ਗਏ ਜੇ, ਕੀ ਹਾਲ ਹੈ ਚਾਚੀ ਜੀ? ਠੀਕ ਠਾਕ। ਹੋਰ ਸੁਣਾਓ, ਮੋਜਾਂ ਫੁੱਲ? ਪਾਪਾ ਸਾਰੇ ਕਜ਼ਨ ਇਕੱਠੇ ਹੋ ਗਏ ਜੇ ਬਾਈ, ਓਏ ਬਸ ਓਏ ਮਾਰ ਦੇ ਓਏ, ਓਏ ਛੜੀਏ ਟਿੱਡ दूसरा कापी लेगा। रात का टाइम 10 बज गए, सारे कजन कट्ठे होए हैं, कुछ ना कुछ तो करना ही, तो हम असं क्रिकेट खेलना आए जी। इधर असीं सारे कज़न आ गए, गेंद वाला खेलते फिर, साडी सलाह नहीं है जान की, पर अचानक सलाह बन गई जी, तकरीबन टाइम हो गया 1 बजे का, उल्द जागने पे जो असं इतने आए हैं, तो अचानक सलाह बन गई, बुरी कहते हैं अज ही जाना, क्योंकि विआह नेड़े आ गया, शॉपिंग शुपिंग करनी, तो वास्ते अज ही जाना,
ਹੈ ਬੂ ਜੀ ਅੱਜ ਰੋਕ ਨਾ ਜਾਂਦੇ ਟਾਈਮ ਹੋ ਗਿਆ ਹੁਣ ਇੱਕ ਵਜ ਗਏ ਮੈਂ ਸੌਣ ਲੱਗੇ ਹਾਂ ਘਰ ਹੁਣ ਤੇ ਬੁਰੀ ਕਹਿੰਦੇ ਚਲੀ ਜਾਵੇ ਤੇ ਹੁਣ ਸਾਰੇ ਕਹਿੰਦੇ ਨਾ ਉਹਨੂੰ ਅੱਲਾ ਹਾਫਿਜ਼ ਜਿੰਨੇ ਵੀ ਕੁਛ ਸ਼ਾਇਦ ਦਿੱਤੀ ਨਾ ਧੱਕੇ ਨਾ ਖੋ ਖਾ ਜਾਣੀ ਠੀਕ ਠੀਕ ਠਾਕ ਨਾਲੇ ਅੱਲਾ ਹਾਫਿਜ਼ ਵੀ ਚਲੋ ਠੀਕ ਫਿਰ ਬਾਈ ਆਕਬ ਫਿਰ ਜ਼ਿੰਦਗੀ ਦੇ ਵਿੱਚ ਮਿਲਾਂਗੇ ਟਾਡੀ ਵਿਆਹ ਤੇ ਜ਼ਰੂਰ ਆਇਆ ਬਾਈ ਦੇ ਭਰਾ ਦੇ ਕੱਪੜੇ ਛੱਪੜੇ ਲੈ ਲਓ ਵਿਆਹ ਨੇੜੇ ਆ ਗਿਆ ਸਾਰੇ ਕਜ਼ਨਾਂ ਨੂੰ ਮਿਲ ਮੁਲ ਲਿਆ ਜੇ ਸੁਨੈਣ ਰਹਿ ਗਿਆ ਹੈ ਹੀ ਬੜੇ ਇਕੱਠੇ ਹੋਏ ਨੇ ਪਤਾ ਨਹੀਂ ਲੱਗਦਾ ਕਿਹੜਾ ਰਹਿ ਗਿਆ ਤੇ ਕਿਹੜਾ ਹੋ ਗਿਆ ਚੱਲ ਠੀਕ ਹੈ ਫਿਰ ਸੁਨੈਣ ਸਾਰਿਆਂ ਨੂੰ ਮਿਲ ਲਿਆ ਜੇ ਤੇ ਹੁਣ ਚੱਲੀਏ ਸਫ਼ਰ ਕਰੀਏ ਸਟਾਰਟ ਤਕਰੀਬਨ 600-700 ਕਿਲੋਮੀਟਰ ਸਫ਼ਰ ਹੈ ਅਤੇ ਅਸੀਂ ਸੁਬਾਹ ਹੀ ਪਹੁੰਚਣਾ ਹੁਣ ਟਾਈਮ ਹੋ ਗਿਆ 1:30-2 ਵਜੇ ਦਾ ਟਾਈਮ ਹੋ ਗਿਆ ਹੁਣ ਤੁਰਨ ਲੱਗੇ ਹਾਂ ਇਹਨਾਂ ਦੀ ਵੀਡੀਓ ਨਹੀਂ ਮੁੱਕਦੀਆਂ ਪਈਆਂ ਤਸਵੀਰਾਂ ਨਹੀਂ ਮੁੱਕਦੀਆਂ ਪਈਆਂ ਚੱਲ ਠੀਕ ਹੈ ਫਿਰ ਸਾਕਬ ਰਹੀ ਜ਼ਿੰਦਗੀ ਤਾਂ ਫਿਰ ਮਿਲਾਂਗੇ ਕੀ ਪਤਾ ਜ਼ਿੰਦਗੀ ਦਾ ਚੰਬੈਲ ਨਾ ਫੜਿਆ ਹੁੰਦਾ ਮੈਂ ਬੜਾ ਫੁੱਟ ਕੇ ਮਿਲਣਾ ਸੀ ਤੈਨੂੰ ਹਾਂਜੀ ਗੱਲ ਸਫ਼ਰ ਹੁਣ ਸਟਾਰਟ ਹੋਣ ਲੱਗਾ ਜੀ ਚਲੋ ਵੀ ਹੁਣ ਚੱਲੀਏ ਹੁਣ ਅਸੀਂ ਸੁਬਾਹ ਹੀ ਪਹੁੰਚਣਾ ਸਾਰੀ ਰਾਤ ਸਫ਼ਰ ਦੇ ਵਿੱਚ ਸਿਆਲਕੋਟ ਨੂੰ ਸਾਡਾ ਸਫ਼ਰ ਸਟਾਰਟ ਹੋ ਗਿਆ ਜੀ ਹਜੇ ਸਫ਼ਰ ਸਟਾਰਟ ਹੋਇਆ ਜੀ ਤਕਰੀਬਨ 1 ਕਿਲੋਮੀਟਰ ਵੀ ਨਹੀਂ ਹੋਇਆ ਸਹੀ ਤਰ੍ਹਾਂ ਅਤੇ ਬਾਈ ਦੇ ਬੜੀ ਸੌਂ ਵੀ ਗਏ ਜੀ ਹਜੇ ਬਹਾਲਪੁਰ ਨਹੀਂ ਸਹੀ ਤਰ੍ਹਾਂ ਬਾਹਰ ਨਿਕਲੇ ਟਾਈਮ ਹੋ ਗਿਆ 6:47 ਤੇ ਬਾਈ ਦੇ ਬਾਈ ਜਦੋਂ ਸਫ਼ਰ ਸਟਾਰਟ ਕੀਤਾ ਉਸ ਨੂੰ ਸੁੱਤੇ ਜੇ ਨਹੀਂ ਉੱਠੇ ਉੱਠ ਪੋ ਗਿਆ ਤੇ ਸਾਰਾ ਸਫ਼ਰ ਸੁੱਤੇ ਕਰਨਾ ਹਲ ਤਾਂ ਫਿਰ ਅੱਗੇ ਬੈਠੇ ਨੇ ਮੈਂ ਸੁੱਤਾ ਰਹਿਣਾ ਦਾਦਾ ਜੀ ਅੱਗੇ ਕੀ ਬਹਿ ਗਏ ਨੇ ਅੱਖੀ ਨਹੀਂ ਖੋਲਣ ਦੇ ਬਾਈ ਦੇ ਬੜੀ ਸਾਰੇ ਧੁੰਦ ਵੀ ਪਈ ਨੇ ਸਿਆਲਕੋਟ ਟੋਲ ਪਲਾਜ਼ੇ 'ਤੇ ਪਹੁੰਚ ਗਏ ਨੇ ਸਰਗੀ 2 ਵਜੇ ਤੁਰੇ ਹਜੇ ਤੇ ਟਾਈਮ ਹੋ ਗਿਆ 7:40 ਤੇ ਸਿਆਲਕੋਟ ਪਹੁੰਚ ਗਏ ਅਸੀਂ ਅੱਗੋਂ ਹੁਣ ਥੋੜ੍ਹਾ ਹੀ ਸਫ਼ਰ ਹੈ ਤਕਰੀਬਨ 20-25 ਕਿਲੋਮੀਟਰ ਹੁਣ ਅੱਧਾ ਘੰਟਾ ਲੱਗ ਜਾਣਾ ਘਰ ਜਾਂਦੇ ਜਾਂਦੇ ਹਾਂ ਭਾਜੀ 20-25 ਕਿਲੋਮੀਟਰ ਸਿਆਲਕੋਟ ਤੋਂ ਅੱਗੇ ਵੇ ਇੱਥੋਂ ਜ਼ਰਾ ਤਕਰੀਬਨ 20 ਕਿਲੋਮੀਟਰ ਸਿਆਲਕੋਟ ਤੋਂ ਨਿਕਲਣ ਲੱਗ ਜਾਣਾ ਮਤਲਬ ਟੋਟਲ 35 ਕਿਲੋਮੀਟਰ ਸਫ਼ਰ 8:30 ਵਜੇ ਦਾ ਟਾਈਮ ਹੋ ਗਿਆ ਤਕਰੀਬਨ 7:30 ਵਜੇ ਅਸੀਂ ਸਿਆਲਕੋਟ ਪਹੁੰਚੇ ਹਾਂ ਅਤੇ ਸਿਆਲਕੋਟ ਨਿਕਲਦਿਆਂ ਨਿਕਲਦਿਆਂ ਘੰਟਾ ਲੱਗ ਗਿਆ ਜੇ ਕਿਉਂਕਿ ਰਸ਼ ਹੀ ਬੜਾ ਸੀ ਸਿਆਲਕੋਟ ਦੇ ਵਿੱਚ ਟ੍ਰੈਫਿਕ ਜਾਮ ਹੋ ਗਈ ਸੀ ਅਤੇ ਹੁਣ ਨਿਕਲ ਗਏ ਜੇ ਹੁਣ ਅੱਗੂ 10-15 ਮਿੰਟਾਂ ਦਾ ਰਾਹ ਹੈ ਸੁਬਾਹ 2 ਵਜੇ ਤੁਰੇ ਹਜੇ ਸਰਗੀ ਵੇਲੇ ਤੇ ਟਾਈਮ ਹੋ ਗਿਆ 9 ਵਜੇ ਦਾ ਪੂਰੇ 7 ਘੰਟੇ ਲੱਗੇ ਜੇ ਘਰ ਪਹੁੰਚਿਆ ਅਤੇ ਅੱਲਾ ਦਾ ਬਹੁਤਾ ਸ਼ੁਕਰ ਅਸੀਂ ਘਰ ਪਹੁੰਚ ਗਏ ਖੈਰ ਖਰੀਅਤ ਨਾਲ ਹੁਣ ਸੌਂਦੇ ਹਾਂ ਅਤੇ ਹੁਣ ਫਿਰ ਕੋਈ 4-5 ਘੰਟੇ ਸੌ ਕੇ ਫਿਰ ਹੀ ਉੱਠਾਂਗੇ ਕੀ ਹਾਲ ਮਾਮੂ ਜੀ ਠੀਕ ਹੈ ਤੁਸੀਂ ਸੁਣਾ ਬਈ ਮੈਂ ਵੀ ਠੀਕ ਠਾਕ ਹੋਰ ਫਿਰ ਫਾਟ ਹੋ ਹਾਂਜੀ ਹੋਰ ਸੁਣਾਓ ਮੇਰੇ ਗਾਈਂ ਦਾ ਕੋਈ ਹਾਲ ਚਾਲ ਗਾਈਂ ਵੀ ਠੀਕ ਹੋ ਗਿਆ ਤੇ ਨਾ ਤੇ ਨਾ ਤਾਂ ਆ ਮੈਨੂੰ ਲੱਗਦਾ ਨਹੀਂ ਪਿਆ ਨਾ ਤਾਂ ਆ ਦੱਸੇ ਭਾਈ ਦੇਵ ਮੈਂ ਕਿ ਦੱਸਾਂ ਨਾ ਤਾਂ ਆ ਨੋ ਦੇਖਿਆ ਤਾਂ ਨਹੀਂ ਮੈਂ ਵਖਾ ਕੇ ਥੋੜੀ ਨਾ ਆਈ ਕੱਲ ਆਣ ਕੇ ਸਾਰੀ ਦਿਹਾੜੀ ਸੁੱਤੇ ਰਹੇ ਹਾਂ ਤੇ ਅੱਜ ਅਸੀਂ ਬੜਾ ਜ਼ਰੂਰੀ ਕੰਮ ਕਰਦੇ ਪਏ ਉਹ ਤੁਸੀਂ ਵੇਖੋ ਨੈਕਸਟ ਵਲੌਗ 'ਚ ਫਿਲਹਾਲ ਆਹ ਵਲੌਗ ਨੂੰ ਕਰਨਾ ਹੈ ਅਮੀਰ ਕਰਾਂ ਤਾਂ ਚੰਗਾ ਲੱਗਾ ਅਗਰ ਚੰਗਾ ਲੱਗਾ ਤਾਂ ਲਾਈਕ ਕਰੋ ਸ਼ੇਅਰ ਕਰੋ ਆਪਣੇ ਦੋਸਤ ਭਾਵ ਨਾਲ ਜਿਹੜੇ ਜਿਹੜੇ ਦੋਸਤ ਮੇਰੇ ਚਾਹ ਚਾਹਵਾਂ ਮੈਂ ਤੁਹਾਨੂੰ ਕਰਾਂ ਸਬਸਕ੍ਰਾਈਬ ਫਿਰ ਮਿਲਾਂਗੇ ਅਗਲੀ ਵੀਡੀਓ 'ਚ ਲਾ ਹਾਫੀਜ਼
ਤੇ ਨਾਲੇ ਨਾ ਐਵੇਂ ਦੇ ਮਜ਼ੇਦਾਰ ਵਲੌਗ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਭਾਈਆ ਜਲਦੀ ਜਲਦੀ।